ਇੰਡੀਆ ਗੇਟ ਦਿੱਲੀ ਦਾ ਨਹੀਂ ਬਲਕਿ ਸੰਗਰੂਰ ਦੇ ਕਸਬਾ ਦਿੜਬਾ ਦੇ ਪਿੰਡ ਭਾਈਕੀ ਪਿਛੌਰ ਚ ਬਣੀ ਸਰਕਾਰੀ ਸਕੂਲ ਦੀ ਪਾਰਕ ਚ ਬਣਿਆ ਹੋਇਆ। ਜਿੱਥੇ ਕਿ ਪਿੰਡ ਦੇ ਸਰਪੰਚ ਪੁਸ਼ਪਿੰਦਰ ਸਿੰਘ ਵੱਲੋਂ ਇਸ ਨੂੰ ਬੱਚਿਆਂ ਦੇ ਲਈ ਤਿਆਰ ਕਰਵਾਇਆ ਗਿਆ। ਸਰਪੰਚ ਦੇ ਮੁਤਾਬਕ ਉਹ ਪਿੰਡ ਚ ਇਹੋ ਜਿਹਾ ਪਾਰਕ ਬਣਾਉਣਾ ਚਾਹੁੰਦੇ ਸਨ ਜਿੱਥੇ ਕਿ ਵਿਦਿਆਰਥੀ ਖੇਡਣ ਦੇ ਨਾਲ ਨਾਲ ਵਿਦਿਆ ਦਾ ਗਿਆਨ ਵੀ ਹਾਸਲ ਕਰ ਸਕਦੇ ਹੋਣ। ਇਸੇ ਦੇ ਲਈ ਸਰਪੰਚ ਪੁਸ਼ਪਿੰਦਰ ਸਿੰਘ ਦੇ ਵੱਲੋਂ ਇਸ ਪਾਰਕ ਨੂੰ ਮਿਹਨਤ ਦੇ ਨਾਲ ਤਿਆਰ ਕਰਵਾਇਆ ਗਿਆ ਜਿੱਥੇ ਹਰ ਵਿਸ਼ੇ ਦੇ ਨਾਲ ਸੰਬੰਧਿਤ ਚਿੱਤਰਕਾਰੀ ਕੰਧਾਂ ਤੇ ਉਲੀਕੀ ਗਈ ਹੈ। ਇੰਨੇ ਨਹੀਂ, ਇਸ ਪਾਰਕ ਦੇ ਵਿੱਚ ਇੰਡੀਆ ਦੇ ਮੈਪ ਤੋਂ ਇਲਾਵਾ ਪਿੰਡ ਦਾ ਮੈਪ ਵੀ ਬਣਾਇਆ ਗਿਆ ਤਾਂ ਜੋ ਕਿ ਬੱਚਿਆਂ ਨੂੰ ਆਪਣੇ ਪਿੰਡ ਬਾਰੇ ਪਤਾ ਚੱਲ ਸਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖੂਬਸੂਰਤ ਤਰੀਕੇ ਦੇ ਨਾਲ ਇਸ ਪਾਰਕ ਨੂੰ ਤਿਆਰ ਕਰਵਾਇਆ ਗਿਆ ਜਿੱਥੇ ਕਿ ਬੱਚੇ ਚਿੱਤਰਕਾਰੀ ਤੋਂ ਹੀ ਗਿਆਨ ਹਾਸਲ ਕਰ ਰਹੇ ਨੇ। ਇੱਥੇ ਦੱਸ ਦਈਏ ਕਿ ਇਸ ਪਾਰਕ ਦਾ ਉਦਘਾਟਨ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਪੱਠਲ ਦੇ ਵੱਲੋਂ ਕੀਤਾ ਗਿਆ। ਇਸ ਦੇ ਵਿੱਚ ਨਕਸ਼ਾ ਬਣਾਏ ਗਏ ਨੇ ਜਿਵੇਂ ਇੰਡੀਆ ਦਾ ਹੋ ਗਿਆ, ਆਪਣੇ ਪੰਜਾਬ ਦਾ ਹੋ ਗਿਆ ਅਤੇ ਆਪਣੇ ਡਿਸਟ੍ਰਿਕਟ ਸੰਗਰੂਰ ਦਾ ਹੋ ਗਿਆ, ਅਤੇ ਅਸੀਂ ਖਾਸ ਕਰਕੇ ਆਪਣੇ ਪਿੰਡ ਭਾਈਕੀ ਪਿਛੌਰ ਦਾ ਵੀ ਬਣਾਇਆ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਕਿੱਥੇ ਕੀ ਹੈਗਾ, ਵੀ ਕਿੱਥੇ ਉਹਨਾਂ ਦਾ ਹਰਿਆਲੀ ਕਿੱਥੇ ਹੈਗੀ ਹੈ, ਕਿਵੇਂ ਉਹਨਾਂ ਦੇ ਵਿੱਚ ਦਰਿਆ ਨਿਕਲਦੇ ਨੇ, ਸਾਰੇ ਕੁਛ ਉਹਨਾਂ ਦੇ ਵਿੱਚ ਦਿਖਾਇਆ ਗਿਆ। ਅਤੇ ਇੰਡੀਆ ਗੇਟ ਇੱਕ ਇਹ ਚੀਜ਼ ਬਣਾਈ, ਅਸੀਂ ਇਹ ਸੋਚ ਕੇ ਬਣਾਇਆ ਵੀ ਲੋਕ ਦਿੱਲੀ ਤਾਂ ਜਾ ਨਹੀਂ ਸਕਦੇ, ਚੱਲ ਇੱਥੇ ਸਾਡੇ ਇੱਕ ਛੋਟਾ ਜਿਹਾ ਨਮੂਨਾ ਬਣਾਈਏ ਅਤੇ ਇੱਥੇ ਆ ਕੇ ਉਹਨੂੰ ਦੇਖ ਸਕਦੇ। ਪਿੰਡ ਵਾਸੀਆਂ ਦੇ ਮੁਤਾਬਕ ਸਰਪੰਚ ਦੇ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਲਈ ਕਈ ਕੰਮ ਕੀਤੇ ਜਾ ਰਹੇ ਨੇ ਜਿਸ ਦੇ ਚੱਲਦਿਆਂ ਕਿ ਪਿੰਡ ਦੇ ਵਿੱਚ ਡਿਸਪੈਂਸਰੀ ਵੀ ਬਣਾਈ ਗਈ ਹੈ। ਹਾਂਜੀ, ਕੰਮ ਸਾਡੇ ਪਿੰਡ ਦੇ ਸਰ ਹੋ ਰਹੇ ਨੇ ਜੀ, ਅਤੇ ਇੱਕ ਤਾਂ ਸਾਡੇ ਇਹ ਜਿਹੜਾ ਬਣਿਆ ਗਿਆ ਪਾਰਕ ਅਤੇ ਇੱਕ ਡਿਸਪੈਂਸਰੀ, ਬਾਕੀ ਹੋਰ ਵੀ ਪਿੰਡ ਦੇ ਵਿਕਾਸ ਬਾਰੇ ਵਧੀਆ ਸਰਪੰਚ ਆ ਜੀ, ਵਧੀਆ ਸੋਚ ਆ ਜੀ, ਪੜ੍ਹੇ ਲਿਖੇ ਨੇਗੇ ਅਤੇ ਜਿੰਨਾ ਵੀ ਕੰਮ ਸਾਡੇ ਹੋ ਰਿਹਾ ਹੈਗਾ ਵਧੀਆ ਹੋ ਰਿਹਾ। ਸਾਫ ਸਫਾਈ ਦਾ, ਮਨਰੇਗਾ ਦਾ ਵੀ ਕੰਮ ਚੱਲ ਰਿਹਾ, ਜਿੱਦਾਂ ਟੂਰਨਾਮੈਂਟ ਜਾਂ ਹੋਰ ਸਕੂਲ ਦੇ ਵੀ ਖੇਡਾਂ ਵੱਲ ਵੀ ਧਿਆਨ ਦਿੰਦੇ ਨੇ ਬੱਚਿਆਂ ਦੇ। ਇਹ ਪਾਰਕ 'ਚ ਕੀ ਖਾਸੀਅਤ ਲੱਗਦੀ ਤੁਹਾਨੂੰ ਬੱਚਿਆਂ ਵਾਸਤੇ ਜਿਹੜਾ ਬਣਾਇਆ? ਇਹ ਪਾਰਕ 'ਚ ਜੀ ਐਵੇਂ ਆ ਜੀ, ਇਹ ਨਵੀਂ ਚੀਜ਼, ਹਾਂਜੀ ਨਵੀਂ ਚੀਜ਼ ਇਹ ਦਿਖਾਈ ਗਈ ਹੈ ਜੀ, ਇਹਦੇ ਵਿੱਚ ਸਿੱਖਣ ਨੂੰ ਬੱਚਿਆਂ ਨੂੰ ਵਧੀਆ ਮਿਲੂਗਾ, ਇਹਦੇ ਵਿੱਚ ਖੇਡਣ ਵਾਸਤੇ ਵੀ ਹੈਗਾ ਜੀ। ਹਾਂਜੀ, ਅਤੇ ਬਾਕੀ ਹੋਰ ਵੀ ਜਿੰਨੀਆਂ ਵੀ ਸਾਡੇ ਸਟੇਡੀਅਮ ਹੋ ਗਿਆ, ਵਧੀਆ ਸਹੂਲਤਾਂ ਨੇ ਜੀ ਪਿੰਡ ਦੀਆਂ। ਹੋਰ ਨਸ਼ਿਆਂ ਪੱਤਿਆਂ ਤੋਂ ਅੱਗੇ ਥੋੜ੍ਹੇ ਬਹੁਤੇ ਵਿੱਚ ਥੋੜ੍ਹਾ ਬਹੁਤਾ ਨਸ਼ਾ ਹੈਗਾ ਸੀ ਜੀ, ਹੁਣ ਸਰਪੰਚ ਸਾਹਿਬ ਸਮਝਾਉਂਦੇ ਨੇ ਵਧੀਆ ਮੁੰਡਿਆਂ ਨੂੰ ਤੇ ਨਸ਼ਾ ਹੁਣ ਕਾਫੀ ਘੱਟ ਗਿਆ ਜੀ। ਸਰਪੰਚ ਦੇ ਵੱਲੋਂ ਕੀਤੀ ਗਈ ਇਸ ਪਹਿਲ ਦੇ ਲਈ ਬੱਚਿਆਂ ਵੱਲੋਂ ਵੀ ਸਰਪੰਚ ਦਾ ਧੰਨਵਾਦ ਕੀਤਾ ਗਿਆ। ਤੇ ਮੈਂ ਤੁਹਾਨੂੰ ਆਪਣੇ ਸਕੂਲ ਦੇ ਪਾਰਕ ਬਾਰੇ ਦੱਸਣ ਜਾ ਰਹੀ ਹਾਂ ਕਿ ਤੁਹਾਨੂੰ ਦੇਖਣ ਨੂੰ ਬਹੁਤ ਕੁਝ ਮਿਲ ਰਿਹਾ ਇੱਥੇ, ਫਾਰਮੂਲੇ ਕਿਵੇਂ ਕਿ ਇੰਗਲਿਸ਼ ਬਾਰੇ, ਕੰਪਿਊਟਰ ਬਾਰੇ, SS ਬਾਰੇ, ਕਿਵੇਂ ਕਿ ਨਕਸ਼ੇ ਨੇ ਸਾਰੇ ਇੱਥੇ ਮਿਲਣੇ, ਇੰਡੀਆ ਗੇਟ ਬਹੁਤ ਕੁਛ ਹੈ ਅਤੇ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ ਇੱਥੇ। ਅਤੇ ਸਾਡੇ ਟੀਚਰ ਸਾਰੇ ਇੱਥੇ ਲੈ ਕੇ ਆਉਂਦੇ ਨੇ, ਸਾਨੂੰ ਸਾਰਾ ਕੁਛ ਸਮਝਾਉਂਦੇ ਨੇ ਕਿਵੇਂ ਕੁਛ ਆ, ਅਤੇ ਆਪਾਂ ਨੂੰ ਸਾਰਾ ਕੁਛ ਸਿੱਖਣ ਨੂੰ ਮਿਲਦਾ। ਕਿੰਨੀ ਖੁਸ਼ੀ ਮਿਲਦੀ ਹੈ? ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਜੀ, ਅਤੇ ਸਰਪੰਚ ਨੇ ਬਣਨ 'ਤੇ ਇੰਨਾ ਕੁਛ ਕਰਨ ਦਿਖਾਏ, ਤੁਹਾਨੂੰ ਬਹੁਤ ਬਹੁਤ ਧੰਨਵਾਦ। ਪਿੰਡ ਦੇ ਸਰਪੰਚ ਦੀ ਇਸ ਅਨੋਖੀ ਸੋਚ ਤੋਂ ਜਿੱਥੇ ਪਿੰਡ ਵਾਸੀ ਤੇ ਬੱਚੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਉੱਥੇ ਹੀ ਸਰਪੰਚ ਵੱਲੋਂ ਕੀਤਾ ਗਿਆ ਉਪਰਾਲਾ ਦੂਜਿਆਂ ਲਈ ਵੀ ਪ੍ਰੇਰਨਾ ਸਰੋਤ ਹੈ। ਦਿੜਬਾ ਤੋਂ ਵਿਨੋਦ ਗੋਇਲ, ਦੈਨਿਕ ਸੂਰਾ TV।